आके बैठो तो सही, अखा च अखा पा के गल करो, किसे गलों काने हो? मैनू समझ नहीं आती कि तुहानू की घाटा पैंदा है जे ऑपरेशन लोटस फेल हो जाता है। इहदा मतलब बाजवा साहब, इहदा मतलब तुहानू ऑपरेशन लोटस फेल होने का कोई नुकसान हो रहा है, तुहाडे नाल कोई आटी गाटी होगी इन्हां दी। बहुत बहुत धन्यवाद, बहुत बहुत शुक्रिया माननीय स्पीकर साहब। तुसी लोकां दे इस पवित्र सथल पवित्र स्थान विधानसभा उहदे विच मैनूं बोलण दा मौका दित्ता। इन्हां कुर्सियां ते, इन्हां चेयर्स ते बहुत वड्डे वड्डे लीडर साहिबान, बहुत वड्डे वड्डे डिसीजन मेकरस, बहुत वड्डे वड्डे हैल्दी क्रिटिसिजम होए ने, बहुत वड्डियां वड्डियां डिबेट्स बहसां इत्थे होईयां ने, कुछ तो साडी सुरत संभालने तो पहला हुई ने, पर क्योंकि सारा कुछ रिकॉर्ड ते जांदा है इस करके साडियां आने वाली पीढ़ियां नूं भी उन्होंने पढ़न का मौका मिलता है। तो अजकल संचार के साधन बढ़ गए, हुण सुनने का ते देखण का भी मौका मिलता। लोकतंत्र का मतलब है लोगों द्वारा बनाया हुआ तंत्र। लोकतंत्र कदे भी एक पासड़ नहीं हो सकता। राष्ट्रपति भवन दे विच बहुत सोहना गार्डन है, मुगल गार्डन कहिंदे आ उहनूं, लोग तां देखण जांदे ने स्पीकर साहब क्योंकि उत्थे हर रंग दे फुल ने। किसे फुल दा रंग कोई होर है, किसे फुल दा रंग कोई होर है, किसे फुल दा कुदरत ने उगण दा अंदाज होर है, किसे फुल दा उगण दा अंदाज, दिसण दा अंदाज, लहराउण दा अंदाज, खिड़न दा अंदाज कोई होर है। जे गुलदस्ते दे विच इक्को जे फुल होण फिर तुसीं ज़्यादा देर उन्हां नूं देख नहीं सकदे। स्पीकर साहब मेरा मतलब यह है लोकतंत्र का मजा विपक्ष नाल आउंदा है, विरोधी धिरां नाल आउंदा है। मैं खुद 8 साल लोक सभा दे विच विरोधी धिरां दे बैंचां ते बहिंदा रहा, इतराज भी हुंदे रहे ने, हैल्दी क्रिटिसिजम हुंदा रहा, सरकारां ने कोई चंगे फैसले ले मेज भी थपथपाउंदा रहा, क्योंकि मैं पार्लीमेंट दे विच भी बोलिया सी कि वी आर नॉट क्रिटिक बाई हैबिट, असी आदतन निंदक नहीं हैगे, असी तारीफ भी करदे हां पर जे कोई तारीफ करन वाला कम कीता गया होवे। पर अजकल जो मैं अज देखिया विधानसभा दे विच रवाज बन गया कि जी असी विधानसभा चलन नहीं दित्ती, इहनू माण वाली गल समझण लग गए साढ़े माणयोग विरोधी धिर दे लीडर साहिबान कि असी जी अज इन्ने नारे लाए, असी अज स्पीकर मुर्दाबाद भी कहता जी, इहदे नाल लोकतंत्र जिहड़ा उहदी आत्मा तड़फदी है जी। तुसी हाउस दे कस्टोडियन हो,
ਤੁਸੀਂ ਕੱਲੇ 95 ਦੇ ਨਹੀਂ, ਤੁਸੀਂ 117 ਦੇ 17 ਦੇ ਕਸਟੋਡੀਅਨ ਹੋ। ਤੁਸੀਂ ਹਰ ਇੱਕ ਨੂੰ ਮੌਕਾ ਦਿੰਦੇ ਹੋ, ਹਰ ਇੱਕ ਨੂੰ ਮਿਲਣਾ ਵੀ ਚਾਹੀਦਾ ਮੌਕਾ। ਇੱਕੋ ਕਿਸਮ ਦੇ ਫੈਸਲੇ ਹੋਣ, ਇੱਕੋ ਕਿਸਮ ਦੀ ਸਹਿਮਤੀ ਹੋਵੇ, ਇੱਕੋ ਕਿਸਮ ਦੇ ਵਿਚਾਰ ਹੋਣ, ਉਹ ਡਿਕਟੇਟਰਸ਼ਿਪ ਹੋ ਜਾਂਦੀ ਹੈ। ਅਲੱਗ ਅਲੱਗ ਕਿਸਮ ਦੇ ਵਿਚਾਰ ਆਉਣ, ਅਲੱਗ ਅਲੱਗ ਕਿਸਮ ਦੇ ਬਹਿਸ ਹੋਵੇ, ਮੇਰਾ ਸੋਚਣ ਦਾ ਐਂਗਲ ਕੋਈ ਹੋਰ ਹੋ ਸਕਦਾ ਹੈ। ਮੇਰੇ ਆਪਣੇ ਕੈਬਨਿਟ ਮੰਤਰੀਆਂ ਦਾ, ਮੇਰੇ ਆਪਣੇ MLA ਸਾਹਿਬਾਨ ਦਾ ਸੋਚਣ ਦਾ ਤਰੀਕਾ ਕੋਈ ਹੋਰ ਹੋ ਸਕਦਾ ਹੈ। ਮਹਾਤਮਾ ਬੁੱਧ ਵੇਲੇ ਤੋਂ ਬਿਠਾ ਕੇ ਚਰਚਾ ਹੋਣ ਲੱਗੀ ਸੀ, ਉਸ ਵੇਲੇ ਦਾ ਲੋਕਤੰਤਰ ਹੈ ਸਾਡੇ ਕੋਲ। ਪਾਰਲੀਮੈਂਟ ਦੇ ਵਿੱਚ ਇੱਕ ਮਿਊਜ਼ੀਅਮ ਬਣਿਆ ਹੋਇਆ, ਮਾਣਯੋਗ ਸੋਮਨਾਥ ਚੈਟਰਜੀ ਜਿਸ ਵੇਲੇ ਸਪੀਕਰ ਸੀ ਉਹਨਾਂ ਨੇ ਬਣਵਾਇਆ ਸੀ। ਉੱਥੇ ਜਾ ਕੇ ਪਤਾ ਲੱਗਦਾ ਕਿ ਲੋਕਤੰਤਰ ਕਦੋਂ ਤੋਂ ਸ਼ੁਰੂ ਹੋ ਗਿਆ ਸੀ। ਬੁੱਧ ਕੌਂਸਲ ਬਹਿੰਦੀ ਸੀ ਜਦੋਂ, ਸਾਡੇ ਗੁਰੂਆਂ ਨੇ ਸਾਨੂੰ ਧਾਰਮਿਕ ਵਿਚਾਰਾਂ ਕਰ ਕਰਕੇ ਸਾਰਿਆਂ ਦੇ ਵਿਚਾਰ ਸੁਣ ਸੁਣ ਕੇ ਉਹ ਤੋਂ ਬਾਅਦ ਫੈਸਲੇ ਲਏ ਨੇ। ਅਤੇ ਅੱਜ ਇੱਥੇ ਸੁਣਨ ਨੂੰ ਮਿਲ ਰਿਹਾ ਸੀ ਕਿ ਸਾਨੂੰ ਸੁਣ ਲਓ, ਬਾਕੀ ਹੋਰ ਕਿਸੇ ਨੂੰ ਨਾ ਸੁਣ ਲਓ, ਅਸੀਂ ਸਹੀ ਹਾਂ ਬਾਕੀ ਸਾਰੇ ਗਲਤ ਨੇ, ਅਸੀਂ ਜੋ ਬੋਲਤਾ ਉਹੀ ਠੀਕ ਹੈ ਬਾਕੀ ਨਹੀਂ ਠੀਕ। ਇਸ ਤਰ੍ਹਾਂ ਲੋਕਤੰਤਰ ਨਹੀਂ ਚੱਲ ਸਕਦਾ ਜੀ। ਮੈਨੂੰ ਬੜੀ ਖੁਸ਼ੀ ਹੁੰਦੀ ਜੇ ਮੈਂ ਅੱਜ ਉਹਨਾਂ ਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦਾ, ਪਰ ਕੋਈ ਗੱਲ ਨਹੀਂ, ਕਈ ਵਾਰੀ ਇਹੋ ਜਿਹੇ ਕੰਮ ਆਪਦੇ ਬੀਤੇ ਹੋਏ ਕਾਲ 'ਚ ਕੀਤੇ ਹੁੰਦੇ ਨੇ ਕਿ ਬੰਦਾ ਅੱਖਾਂ 'ਚ ਅੱਖਾਂ ਮਿਲਾਉਣ ਜੋਗਾ ਰਹਿੰਦਾ ਨਹੀਂ। ਵਿਸ਼ਵਾਸ ਦਾ ਮਤ, ਮੈਂ ਪਹਿਲੀ ਵਾਰ ਵਿਧਾਨ ਸਭਾ 'ਚ ਆਇਆ, ਵਿਸ਼ਵਾਸ ਦਾ ਮਤ ਕੀ ਹੁੰਦਾ ਸਰ? ਮਤਲਬ ਲੋਕਾਂ ਨੇ ਸਾਡੇ 'ਤੇ ਵਿਸ਼ਵਾਸ ਕੀਤਾ ਅਤੇ ਉਹਨੂੰ ਅਸੀਂ ਕਾਨੂੰਨੀ ਤੌਰ 'ਤੇ ਵੀ ਦੱਸਣਾ ਚਾਹੁੰਦੇ ਹਾਂ ਕਿ ਲੋਕਾਂ ਦਾ ਵਿਸ਼ਵਾਸ ਸਾਡੇ ਨਾਲ ਹੈ, ਸਾਨੂੰ ਦੱਸਣ ਕਿਉਂ ਨਹੀਂ ਦਿੰਦੇ? ਨਾ ਜੀ, ਨਾ ਨਾ ਨਾ, ਇਹ ਨਹੀਂ ਚੱਲਣੀ ਚਾਹੀਦੀ ਵਿਧਾਨ ਸਭਾ। ਬਾਹਰ ਜਾ ਕੇ ਕਹਿਣਾ ਸਦਨ ਦਾ ਸੈਸ਼ਨ ਬਹੁਤ ਛੋਟਾ ਹੁੰਦਾ ਜਾਂਦਾ, ਇਹਨੂੰ ਵਧਾਓ। ਤੁਸੀਂ 3 ਅਕਤੂਬਰ ਤੱਕ ਵਧਾ ਤਾ, ਆਪਾਂ ਤਾਂ ਪਰਮਿਸ਼ਨ 27 ਸਤੰਬਰ ਦੀ ਲਈ ਸੀ, ਕਿਉਂਕਿ ਤੁਹਾਡੇ ਕੋਲ ਅਧਿਕਾਰ ਹੈ ਸੈਸ਼ਨ ਨੂੰ ਵਧਾਉਣ ਦਾ। ਉਹ ਇੱਕ ਦਿਨ ਵੀ ਨਹੀਂ ਚੱਲਣ ਦਿੰਦੇ, ਘੰਟਾ ਵੀ ਨਹੀਂ ਚੱਲਣ ਦਿੰਦੇ, ਆਪ ਬੋਲ ਕੇ ਚਲੇ ਗਏ। ਹੁਣ ਮੀਡੀਆ ਦੇ ਮਾਈਕਾਂ ਮੂਹਰੇ ਖੜੇ ਹੋਣੇ, ਆਹ ਕਾਨੂੰਨ ਨਹੀਂ ਹੈਗਾ ਜੀ, ਆਹ ਨਹੀਂ ਕਾਨੂੰਨ, ਕਾਨੂੰਨ ਸਮਝਾਉਣ ਲੱਗ ਜਾਂਦੇ ਨੇ। ਸਪੀਕਰ ਸਾਹਿਬ, ਇਹ ਵਿਸ਼ਵਾਸ ਦਾ ਮਤ ਤਾਂ ਹੈ ਕਿਉਂਕਿ ਸਾਨੂੰ ਲੋਕਾਂ 'ਤੇ ਵਿਸ਼ਵਾਸ ਹੈ, 3.25 ਕਰੋੜ ਪੰਜਾਬੀਆਂ ਨੂੰ ਸਾਡੇ 'ਤੇ ਵਿਸ਼ਵਾਸ ਹੈ। ਹਾਰਾਂ ਜਿੱਤਾਂ ਚੱਲਦੀਆਂ ਰਹਿੰਦੀਆਂ ਨੇ, ਪਰ ਕਾਂਗਰਸੀਆਂ ਨੂੰ ਹਾਰ ਬਰਦਾਸ਼ਤ ਹੀ ਨਹੀਂ ਹੈਗੀ। ਪਤਾ ਨਹੀਂ ਸਾਨੂੰ ਇਹ ਲੱਗਦਾ ਸੀ ਕਿ ਜਦੋਂ ਅਸੀਂ ਵਿਸ਼ਵਾਸ ਮਤ ਲੈ ਕੇ ਆਵਾਂਗੇ ਕਿ ਲੋਕਤੰਤਰ ਦੇ ਨਾਲ ਛੇੜਛਾੜ ਕਰ ਰਹੇ ਨੇ, ਸਾਡੇ MLA ਨੂੰ ਲਾਲਚ ਦੇ ਰਹੇ ਨੇ, ਲੋਕਾਂ ਦੇ ਵਿਸ਼ਵਾਸ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੇ ਨੇ, ਲੋਕਾਂ ਨਾਲ ਵਿਸ਼ਵਾਸਘਾਤ ਕਰਾਉਣ ਦੀ ਕੀਮਤ ਪਾ ਰਹੇ ਨੇ। ਸਾਨੂੰ ਇਹ ਲੱਗਦਾ ਸੀ ਕਾਂਗਰਸ ਵਾਲੇ ਸਾਥ ਦੇਣਗੇ, ਇਹਨਾਂ ਨਾਲ ਵੀ ਹੋ ਚੁੱਕੀ ਹੈ, ਕਿਉਂਕਿ ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ। ਵੀ ਸਾਨੂੰ ਵੀ ਲੱਗਦਾ ਸੀ ਵੀ ਇਹਨਾਂ ਦੀਆਂ ਵੀ 2-3 ਸਰਕਾਰਾਂ ਟੁੱਟ ਚੁੱਕੀਆਂ, ਰੋਜ਼ MLA ਖਰੀਦ ਜਾਂਦੇ ਨੇ ਅਤੇ ਇਹ ਸਾਡਾ ਸਾਥ ਦੇਣਗੇ, ਪਰ ਉਹਦੇ ਬਿਲਕੁਲ ਉਲਟਾ ਨਿਕਲਿਆ ਹੈਰਾਨੀਜਨਕ ਤਰੀਕੇ ਨਾਲ। ਕਹਿੰਦੇ ਨਾ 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 ਨਾ, ਸੈਸ਼ਨ ਨਹੀਂ ਚੱਲਣਾ ਚਾਹੀਦਾ, ਬਿਲਕੁਲ ਠੀਕ ਆ ਸਾਰਾ ਕੁਛ। ਇੱਥੋਂ ਕੀ ਸਿੱਧ ਹੁੰਦਾ ਸਰ? ਇੱਥੋਂ ਇਹ ਸਿੱਧ ਹੁੰਦਾ ਕਿ ਦਾਲ ਨਹੀਂ ਕਾਲੀ, ਕਾਲੀ ਦਾਲ ਦੇ ਵਿੱਚ ਹੋਰ ਵੀ ਕੋਰੜੂ ਆ ਗਏ ਹੁਣ। ਇਹਦਾ ਮਤਲਬ ਇਹ ਆਪਰੇਸ਼ਨ ਲੋਟਸ ਦਾ ਪੰਜਾਬ ਦੇ ਵਿੱਚ ਸਮਰਥਨ ਕਰ ਰਹੇ ਨੇ।
असी विश्वास मत दे विच कोई विधानसभा नूं इत्थों चाके तां नहीं लै जांगे, असी विश्वास मत दे विच कोई इत्थे किसे नूं किसे दी एंट्री बैन तां नहीं कर दांगे सर, विश्वास मत दे विच ओह विरोध दे विच पा देण वोट, हरेक नूं हक है, पर ना ना ये होना नहीं चाहिए। कारण सिद्ध होंदा है कि रले हुए ने, जिस दिन यह ऑपरेशन लोटस के खिलाफ, असी जिस दिन ऑपरेशन लोटस के खिलाफ विधानसभा का स्पैशल सैशन बुलाउण दी अर्जी लिखी, उस अर्जी के खिलाफ जिस दिन कांग्रेस ने अर्जी लिखी, उस दिन इन्होंने 8 MLA गोवा तो पट के उन्होंने आपदे च लै ले। जां तां फिर जिवें हुंदा नहीं कोई भी इन्नी गरीबी आ जाती है किसी बंदे ते कि यार लोग गल्लां करदे ने कि यार इन्नी गरीबी आ गई, भांडे विक गए, बर्तन बेच के गुजारा करता है। मैनूं लगता कांग्रेस की लोकतंत्र च ओह हाल हो गई कि MLA बेच बेच के गुजारा करना पै रहा है, कि इत्थे कड़ा साडी सरकार बणी, लै लो साडे वाले, इत्थों लै लो साडे वाले। भारत जोड़ो की गल करते हैं, राजस्थान संभालिया नहीं जाता, उत्थे अपना अपना राग चल रहा है। और मैनू सब तो बद हैरानी LOP साहब प्रताप सिंह बाजवा अज लाल पग बन के आए थे, मैनू उन्होंने बयानों पर हुई चिट्ठी लिखते हैं, बयान देंगे है, ये सैशन नहीं होना चाहिए। मैनू लगता असी घट चिंतित हाँ कि सानू कोई खरीद जूगा, बाजवा साहब नू ज्यादा चिंता है भी मेरा कोई सौदा फेल हो रहा है, क्योंकि अक्सर वो कह कहते होंगे ने 60-65 साल की उम्र होगी, बस 5 साल होर 70 दे हो जाएंगे, कोई बड़ी कुर्सी मिल जाती तो ठीक है, नहीं तो ना सही। हुण बई बड़ी कुर्सी लोगों ने नहीं दी, साडा की कसूर है? बड़ी कुर्सी लोग देंदे है जी। सो लोगों के विश्वास नू जी असी सदन राही दसना चाहते, इस वक्त पूरी दुनिया के विच इस सैशन नू देखा जा रहा। बड़ी देर तो मंग सी इन्हां दी सैशन लाइव करो, क्यों नहीं करते सी, किड्डी की गल सी सर, आपां अनुसार करता, तुसीं हुक्म दित्ते सारा अनुसार लाइव हो गया। इस वक्त पूरी दुनिया च न्यूजीलैंड तो लै दुनिया शुरू हो जाती है, बेस्ट कोस्ट जिहड़ा कैलीफोर्निया वैनकूवर वाला उत्थे तक दुनिया बसती है, पंजाबी बसते हैं, वो देख रहे होंगे लाइव, तो जेड़े लाइव की मंग कर रहे वो है ही नहीं इतने, क्योंकि लाइव होने वास्ते जिगरा चाहिए, गल्लां सुनने वास्ते जिगरा चाहिए। मैं अपनी होश के जो मैं सुरत संभाली है, मैं एक लीडर देखा जिन्हें एड्डी वड्डी गल कहती कि जीते सारे लोग कहते यार आ क्यों गल कहती, एड्डी वड्डी गल क्यों कहती, इहदा मतलब यार इहनूं राजनीति नहीं आउंदी, मतलब उस लीडर दे उस बयान ते नुक्स कढे गए। 2020 दे विच दिल्ली दे विच इलैक्शनां तो 1.5 महीना पहलां अरविंद केजरीवाल जी ने कहा कि मैं दिल्ली दे वोटरां नूं एक कहना चाहुंदा कि जे मेरे 5 साल दे कम चंगे लगे ने तां वोट दे दिओ, नहीं मैनूं वोट ना पाइओ। ये गल कहण वास्ते जिगरा चाहिए जी, जे उन्हें काम किए होंगे तो कहूगा, नहीं तो अपने इत्थे ही चलता है एक मौका होर दे दिओ जी, 5वीं 7 साल योजना, 7वीं 5 साल योजना, सानू तो इन्होंने योजनावां ही फसा रखिया सीगा, ते असी भी उन्होंने तो एक मौका मिले लो मंगिया लोगों तो, ते पंजाब दे लोगों ने देता। स्पीकर साहब BJP ने एक तरीका लभ लिया एंटी डिफेक्शन लॉ का, दल बदलू कानून का एक तरीका लभ लिया उन्होंने, नहीं तो दल बदलू कानून लागू हो जाता है। वह कहिंदे जे इलैक्शन राही नहीं सरकार बनती, बाई इलैक्शन राही बना लो। मध्य प्रदेश के विच BJP की सरकार लोगों ने नहीं लियांदी सी, पर उन्होंने बंदे तोड़ के अस्तीफा दवा के हाउस की गिनती घटा के राजपाल नूं सवेरे 4:30 बजे उठा के सहु चुकाती, महाराष्ट्र च भी, कर्नाटका च भी, मध्य प्रदेश च भी सहु चुका के, उस तो बाद उन्होंने 30 नूं
2025 ਨੂੰ ਦੁਬਾਰਾ ਐਮਐਲਏ ਬਣਾ ਕੇ ਕਹਿੰ ਸਾਡੀ ਸਰਕਾਰ ਹੈ ਜੀ ਹੁਣ ਤੇ ਅੱਜ ਇਹ ਸਪੀਕਰ ਮੁਰਦਾਬਾਦ ਦੇ ਨਾਰੇ ਲਾ ਰਹੇ ਸੀ ਤੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਉਸੇ ਪਾਰਟੀ ਦੇ ਹੱਕ 'ਚ ਭੁਗਤ ਰਹੇ ਨੇ ਜਿਹੜੀ ਸਵੇਰੇ 4:30 ਵਜੇ ਸਵੇਰੇ 3 ਵਜੇ ਰਾਜਪਾਲ ਨੂੰ ਉਠਾ ਕੇ ਇਕੱਲੇ ਮੁੱਖ ਮੰਤਰੀ ਨੂੰ ਸੌਂਚ ਕਰ ਦਿੰਦੀ ਹੈ ਲੋਕ ਉਸ ਵੇਲੇ ਸੁੱਤੇ ਪਏ ਹੁੰਦੇ ਨੇ ਇਹ ਵਕਤ ਨਾਲ ਖੇਡਣ ਲੱਗ ਗਏ ਸਪੀਕਰ ਸਾਹਿਬ ਹੰਕਾਰ ਆ ਗਿਆ ਇਹਨਾਂ 'ਚ ਇਹ ਬੀਜੇਪੀ ਵਾਲੇ ਵਕਤ ਨਾਲ ਖੇਡਣ ਲੱਗ ਗਏ ਪਹਿਲਾਂ ਕਾਂਗਰਸ ਇੱਦਾਂ ਹੀ ਕਰਦੀ ਰਹੀ ਹੈ ਕਿ ਅਸੀਂ ਵਕਤ ਨਾਲ ਖੇਡਾਂਗੇ ਵਕਤ ਸਾਡੇ ਮੁਤਾਬਕ ਚੱਲੂਗਾ ਪਰ ਗਲਤ ਫਹਿਮੀ ਦਾ ਸ਼ਿਕਾਰ ਨੇ ਵਕਤ ਕਿਸੇ ਮੁਤਾਬਕ ਨਹੀਂ ਚੱਲਦਾ ਬੰਦੇ ਨੂੰ ਵਕਤ ਮੁਤਾਬਕ ਚੱਲਣਾ ਪੈਂਦਾ ਹੈ ਵਕਤ ਮੁਤਾਬਕ ਚੱਲੋ ਇਹ ਪੰਜਾਬ ਦੇ ਵਿੱਚ ਸਾਡੇ ਐਮਐਲਏਜ਼ ਨੂੰ ਫੋਨ ਕਰਕੇ ਉਹਨਾਂ ਦੀ ਕੀਮਤ ਪੁੱਛ ਰਹੇ ਸੀ ਜਾਂ ਉਹਨਾਂ ਨੂੰ ਪੰਜਾਬੀ 'ਚ ਕਹਿ ਦਈਏ ਸ਼ੁੱਧ ਪੰਜਾਬੀ 'ਚ ਟੋ ਰਹੇ ਸੀ ਉਹਨਾਂ ਨੂੰ ਵੀ ਕੀ ਕਹਿੰਦਾ ਵੀ ਜੇ ਇੱਕ ਅੱਧਾ ਕੜਿੱਕੀ 'ਚ ਆਉਂਦਾ ਫਿਰ ਗੱਲ ਕਰ ਲੈਂਦੇ ਹਾਂ ਸ਼ੁਰੂ ਇਹਨਾਂ ਨੂੰ ਕਿਉਂ ਇੱਦਾਂ ਹੋ ਗਿਆ ਕਿ ਹਰੇਕ ਪਾਸੇ ਸਾਡੀ ਉਹ ਸਰਕਾਰ ਚਾਹੀਦੀ ਹੈ ਇਹ ਮਿਰਗ ਤ੍ਰਿਸ਼ਨਾ ਦੇ ਪਿੱਛੇ ਭੱਜਦੇ ਆ ਜਦੋਂ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਜੇ ਸੜਕ 'ਤੇ ਜਾਈਏ ਤਾਂ ਸਾਹਮਣੇ ਐਂ ਲੱਗਦਾ ਜਿਵੇਂ ਪਾਣੀ ਹੋਵੇ ਪਰ ਜਦੋਂ ਉੱਥੋਂ ਦੀ ਲੰਘਦੇ ਉੱਥੇ ਪਾਣੀ ਨਹੀਂ ਹੁੰਦਾ ਮਿਰਗ ਇਹੀ ਸੋਚਦਾ ਟਿੱਬਿਆਂ ਦੇ ਵਿੱਚ ਕਿ ਉਹ ਸਾਹਮਣੇ ਪਾਣੀ ਹੈ ਉਹ ਪਾਣੀ ਵੱਲ ਨੂੰ ਭੱਜਦਾ ਭੱਜਦਾ ਉਹਨੂੰ ਅੱਗੇ ਫਿਰ ਪਾਣੀ ਦਿਖਣ ਲੱਗ ਜਾਂਦਾ ਉਹ ਪਾਣੀ ਵੱਲ ਭੱਜਦਾ ਭੱਜਦਾ ਮਰ ਜਾਂਦਾ ਪਰ ਪਾਣੀ ਨਹੀਂ ਲੱਭਦਾ ਇਹ ਮਿਰਗ ਤ੍ਰਿਸ਼ਨਾ ਦਾ ਸ਼ਿਕਾਰ ਹੋ ਗਈ ਬੀਜੇਪੀ ਇੱਕ ਮੈਂ ਸ਼ੇਅਰ ਬੋਲਣ ਲੱਗਿਆ ਇਹਨਾਂ ਵਾਸਤੇ ਕਿ ਲੋਕਾਂ ਦੇ ਵਿਸ਼ਵਾਸ ਨੂੰ ਹੱਥੀ ਟੱਕੇ ਨਾ ਮਾਰੋ ਲੋਕਾਂ ਦੇ ਵਿਸ਼ਵਾਸ ਨੂੰ ਹੱਥੀ ਟੱਕੇ ਨਾ ਮਾਰੋ ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ ਗਰੀਬ ਦਾ ਬਾਲ ਖਿਡਾਉਣੇ ਵਹਿੰਦਾ ਏ ਤਾਂ ਕੀ ਹੋਇਆ ਆਪੇ ਤੁਰ ਜਾਵੇਗਾ ਧੱਕੇ ਨਾ ਮਾਰੋ ਜਿੱਤ ਲੈਣਾ ਤੇ ਖੋ ਲੈਣਾ ਇੱਕ ਬਰਾਬਰ ਨਹੀਂ ਹੁੰਦਾ ਘੱਟੋ ਘੱਟ ਦੁਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ ਇਹਨਾਂ ਕੋਲ ਦੁਖੀਆਂ ਨੇ ਦੋ ਨੇ ਆ ਯੱਕੇ ਬੈਠੇ ਸਾਡੇ ਕੋਲ ਸਾਰੇ ਸੋ ਇਹਨਾਂ ਨੂੰ ਮੂੰਹ ਨੂੰ ਲੱਗ ਗਿਆ ਇਹ ਕਿ ਅਸੀਂ ਤੋੜਾਂਗੇ ਅਸੀਂ ਦਿੱਲੀ ਦੇ ਵਿੱਚ ਕੋਸ਼ਿਸ਼ ਕੀਤੀ 3 ਵਾਰ ਇੱਕ ਵਾਰ ਨਹੀਂ 3 ਵਾਰ ਪਹਿਲਾਂ ਜਦੋਂ 28 ਮੈਂਬਰੀ ਸਰਕਾਰ ਆਈ ਜਿਹੜੀ 59 ਦਿਨ ਚੱਲੀ ਉਦੋਂ ਕੋਸ਼ਿਸ਼ ਕੀਤੀ ਫਿਰ 2015 'ਚ ਕੋਸ਼ਿਸ਼ ਕੀਤੀ ਅਤੇ ਹੁਣ ਕੋਸ਼ਿਸ਼ ਕੀਤੀ ਨਹੀਂ ਵਿਕਦੇ ਜੀ ਕਿਉਂਕਿ ਸਪੀਕਰ ਸਾਹਿਬ ਸਾਡੇ ਜਿਹੜੇ ਚੁਣਿੰਦਾ ਨੁਮਾਇੰਦੇ ਨੇ ਨਾ ਉਹ ਕਿਸੇ ਪਾਰਟੀ 'ਚੋਂ ਕੱਢੇ ਵੱਢੇ ਛੱਡੇ ਨਹੀਂ ਹੈਗੇ ਸਾਡੇ ਨੁਮਾਇੰਦੇ ਆਮ ਘਰਾਂ 'ਚ ਉੱਠ ਕੇ ਆਏ ਨੇ ਇਹ ਮੰਡੀ 'ਚ ਅਵੇਲੇਬਲ ਹੀ ਹੈ ਨਹੀਂ ਇਹਨਾਂ ਦੀ ਕੋਈ ਕੀਮਤ ਹੀ ਹੈ ਨਹੀਂ ਖਰੀਦੋਗੇ ਤਾਂ ਉਹਨੂੰ ਨਾ ਜਿਹੜਾ ਮੰਡੀ 'ਚ ਪਿਆ ਜਿਹੜਾ ਮੰਡੀ 'ਚ ਨੇ ਉਹਦੀ ਕੀਮਤ ਕੀ ਪਾਓਗੇ ਕਈ ਕਾਲੇ ਜਿਹੜੇ ਸਾਡੀ ਪਾਰਟੀ 'ਚ ਵੀ ਹੈਗੇ ਸੀ ਮੈਂ ਤਾਂ ਕੁਛ ਕਿਹਾ ਨਹੀਂ ਯਾਰ ਸਾਡੀ ਪਾਰਟੀ 'ਚ ਵੀ ਸੀ ਕਾਲੇ ਸੀ ਐਂ ਬਣ ਜਾਵਾਂਗੇ ਉਹ ਬਣ ਜਾਵਾਂਗੇ ਆਹ ਕਰ ਦਾਂਗੇ ਉਹ ਕਰ ਦਾਂਗੇ ਨੋ ਕਾਲੀ ਬੂਰੇ ਟੋਏ ਟੋਏ ਲੋਕਾਂ ਦਾ ਦਿਲ ਜਿੱਤਣਾ ਬਹੁਤ ਵੱਡੀ ਗੱਲ ਹੈ ਜੀ ਲੋਕ ਵੱਡੇ ਨੇ ਲੋਕਾਂ ਨੇ ਜੋ ਫੈਸਲਾ ਦਿੱਤਾ ਹੈ ਇਹ ਸਾਰੇ ਲੋਕਾਂ ਦੇ ਫੈਸਲੇ ਤੋਂ ਪੀੜਿਤ ਨੇ ਨਕਾਰੇ ਹੋਏ ਨੇ ਨਹੀਂ ਮਿਲ ਸਕੀਆਂ ਉਹ ਕੁਰਸੀਆਂ ਜਿਹੜੀਆਂ ਉੱਤੇ ਪਹਿਲਾਂ 70 ਸਾਲ ਤੋਂ 5-5 ਸਾਲ ਦੀ ਵਾਰੀ ਬੰਨ ਕੇ ਬਹਿੰਦੇ ਹੁੰਦੇ ਸੀ ਨਹੀਂ ਮਿਲੀਆਂ ਉਹ ਕੋਈ ਗੱਲ ਨਹੀਂ ਸਬਰ ਕਰ ਲਓ ਕੋਈ ਆਪਣੇ ਆਪ 'ਚ ਸੋਧ ਕਰ ਲਓ ਕੋਈ ਕਮੀਆਂ ਦੇਖ ਲਓ ਆਪਣੀਆਂ ਕਿ ਮੈਂ ਕਿੱਥੇ ਘੱਟ ਰਹਿ ਗਿਆ ਕਿਉਂ ਸਾਨੂੰ ਵੋਟਾਂ ਨਹੀਂ ਪਈਆਂ ਨਾ ਜੀ ਹਟਦੇ ਹੀ ਨਹੀਂ ਸਰਕਾਰ ਚੰਗੇ ਕੰਮ ਕਰਨ ਲੱਗੀ ਹੋਈ ਹੈ ਲੋਕਾਂ ਦੇ ਬਿਜਲੀ ਦੇ ਬਿੱਲ 0 ਆਉਣ ਲੱਗ ਗਏ ਹਰ ਰੋਜ਼ 1.25 ਲੱਖ ਬਿੱਲ ਜਨਰੇਟ ਹੁੰਦਾ ਹੈ ਬਿਜਲੀ ਦੇ ਬਿੱਲ 0 ਆਉਣ ਲੱਗ ਗਏ ਮੁਹੱਲਾ ਕਲੀਨਿਕ ਖੁੱਲਣ ਲੱਗ ਗਏ ਸਭ ਤੋਂ ਵੱਧ ਇਹਨਾਂ ਨੂੰ ਜਿਹੜੀ ਦਿੱਕਤ ਹੋਈ
ਉਹ ਸੀਗੀ ਇੱਕ ਵਿਧਾਇਕ ਇੱਕ ਪੈਨਸ਼ਨ। ਕਈ ਤਾਂ ਹੁਣ ਉੱਥੇ ਵੀ ਜਾ ਵੜੇ ਹਾਈ ਕੋਰਟ 'ਚ। ਹਾਂ ਮਤਲਬ ਲੋਕਾਂ ਦਾ ਪੈਸਾ ਨਹੀਂ ਛੱਡਣਾ ਕਿਸੇ ਵੀ ਤਰ੍ਹਾਂ। ਸਪੀਕਰ ਸਾਹਿਬ ਇਹ ਸਭ ਆਪਸ ਦੇ ਵਿੱਚ ਰਲੇ ਹੋਏ ਸੀ, ਪੰਜ ਪੰਜ ਸਾਲ ਦੀਆਂ ਬਾਰੀਆਂ ਬੰਨੀਆਂ ਹੋਈਆਂ ਸੀ। ਇਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਪੰਜਾਬ ਦੇ ਪੌਣੇ 3 ਕਰੋੜ ਲੋਕ ਕੋਈ ਹੋਰ ਵਾਰੀ ਬੰਨ ਲੈਣਗੇ। ਉਮੀਦ ਵਾਲੀ ਵਾਰੀ, ਵਿਸ਼ਵਾਸ ਵਾਲੀ ਵਾਰੀ। ਸਾਡੇ ਤੋਂ ਉਮੀਦਾਂ ਬਹੁਤ ਨੇ, ਪੂਰੀਆਂ ਕਰਾਂਗੇ। ਮੈਂ ਜ਼ਿੰਮੇਵਾਰ ਹਾਂ ਉਸ ਵਾਸਤੇ। ਮੈਂ ਗਲੀਆਂ ਜਾਂਦਾ ਰਿਹਾ ਸਪੀਕਰ ਸਾਹਿਬ, ਮੈਂ ਪਿੰਡਾਂ ਜਾਂਦਾ ਰਿਹਾ, ਮੈਂ ਗਰੀਬਾਂ ਦੇ ਘਰਾਂ ਤੱਕ ਜਾਂਦਾ ਰਿਹਾ। ਮੇਰੀ ਬਾਂਹ ਫੜ ਕੇ ਜਦੋਂ ਇੱਕ ਦਲਿਤ ਮਾਂ ਮੈਨੂੰ ਖਿੱਚ ਕੇ ਲਿਆਇਆ ਸੀ, ਪੁੱਤ ਮੇਰਾ ਘਰ ਦੇਖ ਕੇ ਆਈ, ਤਾਂ ਅੱਧੇ ਘਰ 'ਤੇ ਛੱਤ ਹੁੰਦੀ ਸੀ, ਅੱਧਾ ਘਰ ਬਿਨਾਂ ਛੱਤ ਹੁੰਦਾ ਸੀ। ਮੇਰੇ ਕੋਲ ਕੀ ਜਵਾਬ ਹੋਊਗਾ ਜੀ? ਇਹ 70 ਸਾਲ ਤੱਕ ਘਰ ਨਹੀਂ ਪਾ ਸਕੇ ਸਾਨੂੰ? ਇਹ 70 ਸਾਲ 'ਚੋਂ 60 ਦੇ ਕਰੀਬ ਤਾਂ ਇਹਨਾਂ ਨੇ ਰਾਜ ਕੀਤਾ। ਹਰ ਵਾਰ ਲਾਲ ਕਿਲ੍ਹੇ ਤੋਂ ਬੋਲ ਦਿੰਦੇ ਨੇ ਆਹ ਕਰ ਦਿਆਂਗੇ ਉਹ ਕਰ ਦਿਆਂਗੇ। ਲਾਲ ਕਿਲ੍ਹੇ ਨੂੰ ਛੱਡੋ, ਸਾਡੇ ਦਲਿਤਾਂ ਦੇ ਕਿਲ੍ਹਿਆਂ ਦੀ ਗੱਲ ਕਰੋ, ਸਾਡੇ ਗਰੀਬਾਂ ਦੇ ਘਰਾਂ ਦੀ ਗੱਲ ਕਰੋ, ਸਾਨੂੰ ਨੌਕਰੀਆਂ ਦੀ ਗੱਲ ਕਰੋ। ਅਸੀਂ ਹੁਣ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਲੱਗ ਗਏ, ਫਿਰ ਅਸੀਂ ਕਿਵੇਂ ਕਰਨ ਲੱਗ ਗਏ ਜੀ? ਇਹਨਾਂ ਨੇ ਕਿਉਂ ਨਹੀਂ ਕੀਤੇ? ਨੀਅਤ ਸਾਫ ਨਹੀਂ ਸੀ। ਅਸੀਂ ਆਟਾ ਦਾਲ ਸਕੀਮ ਘਰ ਘਰ ਲੈ ਕੇ ਜਾਵਾਂਗੇ, ਇਹਨਾਂ ਨੇ ਕਿਉਂ ਨਹੀਂ ਕੀਤੀ ਜੀ? ਕਿਉਂਕਿ ਰਲੇ ਹੋਏ ਸੀ। ਅਸੀਂ ਠੇਕੇ ਵਾਲੇ ਆਊਟਸੋਰਸਿੰਗ ਤੇ ਰੱਖੇ ਹੋਏ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ 15-15, 16-16 ਸਾਲ ਤੋਂ, ਹੁਣ ਤਾਂ ਓਵਰ ਏਜ ਵੀ ਹੋ ਗਏ ਕਈ, ਉਹ ਸਾਰਾ ਕੁਝ ਬੰਦ ਕਰਾਂਗੇ ਸਰਕਾਰ ਵੱਲੋਂ ਰੱਖਾਂਗੇ। ਸਰਕਾਰ ਤਾਂ 19 ਪੈਸੇ ਦਿੰਦੀ ਹੈ ਜੀ ਉਹਨਾਂ ਨੂੰ, ਖਾਂਦਾ ਤਾਂ ਠੇਕੇਦਾਰ ਆ ਨਾ ਵਿੱਚ, ਠੇਕੇਦਾਰ ਨੂੰ ਬਾਹਰ ਕੱਢੋ। ਠੇਕੇਦਾਰ ਕੌਣ ਹੈ? 90-95% ਲੀਡਰਾਂ ਦੇ ਫੇਵਰੇਟ ਤੇ ਰਿਸ਼ਤੇਦਾਰ ਨੇ। ਇਹਨਾਂ ਦੇ ਰਿਸ਼ਤੇਦਾਰ ਨੇ ਉਹ ਸਾਰੇ ਰਲੇ ਹੋਏ ਨੇ। ਤਾਂ ਵਿਸ਼ਵਾਸ ਮਤ ਅਸੀਂ ਲੈ ਕੇ ਆਏ ਹਾਂ ਕਿ ਲੋਕਾਂ ਦਾ ਵਿਸ਼ਵਾਸ ਸਾਡੇ 'ਤੇ ਹੈਗਾ। ਮੈਂ ਪੰਜਾਬ ਦੇ ਪਿੰਡਾਂ ਜਾਂਦਾ, ਮੈਂ ਤੁਹਾਡੇ ਹਲਕੇ 'ਚ ਗਿਆ, ਬਾਬਾ ਫਰੀਦ ਦਾ ਮੇਲਾ ਲੱਗਿਆ ਉੱਥੇ, ਆਸਾਮ ਤੋਂ, ਉੱਤਰ ਪ੍ਰਦੇਸ਼ ਤੋਂ, ਮੱਧ ਪ੍ਰਦੇਸ਼ ਤੋਂ ਆਰਟ ਐਂਡ ਕਰਾਫਟ ਵਾਲੇ ਆਏ ਹੋਏ ਸੀ ਆਪਣੀਆਂ ਕਲਾਕ੍ਰਿਤੀਆਂ ਲੈ ਕੇ। ਮੈਂ PAU ਗਿਆ, ਖੇਤੀਬਾੜੀ ਮੇਲਾ, ਉੱਥੇ ਬਹੁਤ ਸਾਰੇ ਨਵੇਂ ਬੀਜਾਂ ਦੀਆਂ ਨਮਾਇਸ਼ਾਂ ਲੱਗੀਆਂ ਹੋਈਆਂ ਸੀ, ਨਵੇਂ ਟਰੈਕਟਰਾਂ ਦੀਆਂ, ਨਵੀਆਂ ਖੋਜਾਂ ਦੀਆਂ। ਪੰਜਾਬ ਹੁਣ ਨਵੀਂ ਹਵਾ ਵੱਲ ਵਧ ਰਿਹਾ, ਪੰਜਾਬ 'ਚ ਲੋਕਾਂ ਨੂੰ ਕੁਛ ਨਵਾਂ ਮੁਹਾਂਦਰਾ ਦਿਖਣਾ ਸ਼ੁਰੂ ਹੋ ਗਿਆ ਸਰ। ਮੈਂ ਨਹੀਂ ਕਹਿੰਦਾ ਕਿ 6 ਮਹੀਨਿਆਂ 'ਚ ਮੈਂ ਬਦਲ ਕੇ ਰੱਖ ਦੂੰ, ਮੇਰੇ ਕੋਲ ਕੋਈ ਗਿੱਦੜ ਸਿੰਘੀ ਐਸੀ ਹੈਗੀ ਹੈ, ਪਰ ਕੋਸ਼ਿਸ਼ ਤਾਂ ਕਰ ਰਹੇ ਹਾਂ। ਕਈ ਕੋਸ਼ਿਸ਼ਾਂ ਦੇ ਵਿੱਚ ਕਾਨੂੰਨੀ ਅੜਚਣਾ ਵੀ ਨੇ, ਉਹ ਵੀ ਦੂਰ ਕਰ ਰਹੇ ਹਾਂ। ਪਰ ਅਸੀਂ ਇਹ ਨਹੀਂ ਕਰ ਰਹੇ ਕਿ ਸਰਕਾਰ ਬਣ ਗਈ, ਚਲੋ ਜੀ ਹੁਣ ਬਹਿ ਜਾਓ ਘਰੇ, 4.5 ਸਾਲ ਬਾਅਦ ਦੇਖਾਂਗੇ ਲੋਕਾਂ ਨੂੰ ਕੀ ਕਹਿੰਦੇ ਨੇ। ਸਪੀਕਰ ਸਾਹਿਬ, ਅੱਜ ਇੱਕ ਬਾਹਰ ਵੀ ਉੱਥੇ 72 ਸਿਨਮੇ ਦੇ ਕੋਲੇ ਪਤਾ ਨਹੀਂ ਕਿੱਥੇ, BJP ਨੇ ਆਪਣੀ ਖਿਆਲੀ ਵਿਧਾਨ ਸਭਾ ਲਾਈ ਹੋਈ ਹੈ, ਉਹਦੇ ਸਪੀਕਰ ਨੇ ਅਜੈਬ ਸਿੰਘ ਭੱਟੀ ਸਾਹਿਬ, ਅਤੇ ਬਾਕੀ ਮੰਤਰੀ ਮੰਡਲ ਦੀ ਉਡੀਕ ਕੀਤੀ ਜਾ ਰਹੀ ਹੈ ਕਿ ਕਦੋਂ ਅਨਾਊਂਸ ਕਰਨਗੇ ਉਹ। ਕੈਪਟਨ ਸਾਹਿਬ ਸ਼ਾਇਦ ਉੱਥੇ ਮੁੱਖ ਮੰਤਰੀ ਬਣ ਜਾਣ। 72 ਸਿਨਮੇ ਦੇ ਸਾਹਮਣੇ ਐਕਟਿੰਗ ਕਰ ਰਹੇ ਹੋ, ਐਕਟਿੰਗ ਤਾਂ ਫਿਰ ਸਿਨਮੇ ਦੇ ਅੰਦਰ ਹੁੰਦੀ, ਅੰਦਰ ਵੜ ਜਾਂਦੇ। ਖਿਆਲੀ ਪਲਾਓ ਨੇ ਜੀ, ਦਿਲ ਬਹਿਲਾਨੇ ਕੋ ਗੱਲ ਖਿਆਲ ਅੱਛਾ ਹੈ। ਪਿੱਛੇ ਜੇ ਹੈਰਾਨੀ ਹੋਈ ਸਾਰੇ ਦੇਸ਼ ਨੂੰ, ਕਿ BJP ਦੇ ਬਹੁਤ ਵੱਡੇ ਮੰਤਰੀ ਅਮਿਤ ਸ਼ਾਹ ਜੀ, ਉਹ ਗੁਜਰਾਤ ਦੇ ਵਿੱਚ ਸਕੂਲਾਂ ਦਾ ਉਦਘਾਟਨ ਕਰਨਗੇ। ਸ਼ੁਕਰ ਹੈ ਸਕੂਲ ਯਾਦ ਆਏ। ਗਾਲਿਬ ਦਾ ਇੱਕ ਸ਼ੇਰ ਹੈ, ਮੈਂ ਉਹਨੂੰ ਇਧਰਲੇ ਪਾਸਿਓਂ ਵਰਤ ਲੈਂਦਾ ਕਿ ਹੈਰਤ ਹੋਈ
तुझे स्कूल में देखकर हैरत हुई, तुझे स्कूल में देखकर ऐसा भी क्या हो गया कि शिक्षा याद आ गई। सर आगे ना अस्पताल ते, आगे ना स्कूल ते, आगे ना बिजली ते, आगे ना इंफ्रास्ट्रक्चर ते, पहला सिर्फ ते सिर्फ धर्म ते जाति ते ओही गल सी बस। मैं पार्लीमेंट दे विच जदों बोलदा सी मैनू भी ओही दिक्कतां सामना करना पैंदा सी जो अज अमन अरोड़ा जी नूं करना पिया, कि जदों मेरे माइक ऑन हुंदा सी उधरों सारे इकट्ठे हो जांदे सी, खड़े हो जांदे सी, पर मैं बोल दिंदा सी सर 40 सेकंड 50 सेकंड जिन्ने मिलदे सी मैं बोलदा सी। विश्वास जनता दा जितना बहुत औखा है, और जिन्हें जित लिया उदों बाद ओह रखना बहुत औखा है। किसी भी चीज दे किसी भी फील्ड दे विच टॉप ते जाना बहुत सौखा है, पर टॉप ते रहना बहुत औखा है। स्पीकर साहब जे आपां किसी दरख्त की टाणी ते भी चले जाइए ना उपर जमा सिखर ते, उत्थे भी तीन किस्म के खतरे होंदे ने। एक तां जिहड़ी टाणी है सिखर वाली वो थोड़ी जी हवा नाल बहुत ज्यादा झोल खांदी है, डिगण का खतरा। नंबर दो ते टाणी ते तुसीं कल्ले हुंदे हो, सारे डिसीजन तुहानूं कल्ले नूं लैणे पैंदे ने, किसी नाल सोच विचार वटांदरा नहीं कर सकते। ते नंबर तीन ते जे तहां तो टाणी तो डिग पे रीढ़ की हड्डी टुटदी है, दोबारा दरख्त वल देखण की हिम्मत भी नहीं कर सकते। जिहड़ा बचालों बचूलों जो डिगदा है खरोचां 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 जी लगदियां, फिर चढ़न की कोशिश करता है। सो इस करके विश्वास जितना सौखा है, विश्वास रखना बहुत औखा है। तो मैनू उम्मीद है मेरे 91 सिपाही मेरे 90 सिपाही जिहड़े बैठे ने विश्वास रखणगे, यह विश्वास रखणगे। इन्हां दे घरां च बहुत सारे दे घरां च पहली बार MLA-ship, पहली बार पता लग्या विधानसभा कहो जी हुंदी है, पहली बार पता लग्या की हुंदा है कानून की हुंदा है। आ जिहड़े हुण सानूं कानून समझा के गए ने ना, इह इत्थी रहे ने ऐं रहणगे सारी जिंदगी, रौले ही पाई जाणगे, रोंदू भोंदू ही रहणगे, आ नहीं होया मुर्दाबाद, ओ नहीं होया मुर्दाबाद, नगोचा ही कढ़ी जाणगे, नुक्स ही कढ़ी जाणगे। कदे कोई चंगे काम की तारीफ करनी जे कि हो जाए इन्हों तो इन्हों इन्हों के अकावान के फोन आ जाते हैं, तारीफ किमें करती, आप सिर्फ नुक्स कढ़ना, चंगे काम की तारीफ करनी चाहिए। नहीं तो लोग तो देखी जाते, लोग तो सत्थां च बह के आपका सारा कुछ देखी जाते हैं, सत्थां च बह के लोग हरेक का रिपोर्ट कार्ड लोगों को पिया है। ये गलत फहमी चरा रह कोई भी लीडर भावें साडी पार्टी के ने, कि जे मैं वध बोल गया जा जे मैं टीवी ते ज्यादा आना जा मैं इस गल का विरोध करता तो शायद लोग मैनू कहणगे हा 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 क्या वड्डा लीडर। ना, लोग रिपोर्ट कार्ड रखी बैठे है, लोग जिहड़े ने ओ ए देख रहे ने कौन दिलों बोल रहा है, कौन उपले मनो, कौन किहदे नाल मिलिया होया, कौन किहदे नाल रलिया होया। पर हैरानी की गल यह है कि हर एक चीज इन्होंने अपने ना ही ला ली, हुण सरकारां भी अपने ना लाउंदे फिरदे आ, बंगाल दे विच भी, तेलंगना च भी, दिल्ली च भी। सानू विश्वास मत लैके आने पैंदे, सानू साढ़े 6 महीने बाद 6 महीने बाद विश्वास दिखाना पैंदा। कारण यह है वो विश्वास नूं तोड़न जां विश्वास नूं खरीदन लग गए। मेरे साथी बैठे अपोजिशन च, मौका मिलना चाहिए इन्हां नूं बोलण दा, जित के आए ने जी, बूथ साडा भी लग्या सी, सेम बूथ सी, ओही मशीन सी, बटन एक अद्धा पॉइंट उपर सिद्ध थले होना, पर लोगों ने इन्हां नूं चुनिया, रिस्पैक्ट करनी बनती है। सो इस करके स्पीकर साहब मैं तो यही कहूँगा कि इन्हां लीडरां ने बहुत नुकसान करता, खास तौर पर जिहड़े कदे इधर कदे उधर, जे इधर नहीं काम बनया तो इधर, उधर नहीं काम बनया तो उधर। हुण कैप्टन साहब साढ़े 4 साल मुख्यमंत्री रहे, कितने होर चले गए, इहदा मतलब 4.5 साल तो भी उधर ही सी, एकदम तो मन बदलिया नहीं होना, बथेरा रौला पाया, तुसीं भी उदों अपोजिशन च हुंदे सी, बथेरा रौला पाया भी उन्हां दी बोली बोलदा नहीं मन्ने,
ਹੁਣ ਕਹਿੰਦੇ ਜੀ ਇਹ ਤਾਂ ਐਂ ਪਹਿਲਾਂ ਸੀ। ਸਭ ਤੋਂ ਵੱਡੀ ਗੱਲ ਮੈਂ ਸਪੀਕਰ ਸਾਹਿਬ ਇਹ ਪੁੱਛਣਾ ਚਾਹੁੰਦਾ ਹਾਊਸ ਨੂੰ, ਅਮਰੀਕਾ ਦੇ ਵਿੱਚ 4 ਨਵੰਬਰ ਨੂੰ ਵੋਟਾਂ ਪੈਂਦੀਆਂ ਹਰ 4 ਸਾਲ ਬਾਅਦ, 4 ਨਵੰਬਰ ਨੂੰ ਪ੍ਰੈਜ਼ੀਡੈਂਟ ਦੀਆਂ ਵੋਟਾਂ ਪੈਂਦੀਆਂ, 4 ਨਵੰਬਰ ਨੂੰ ਸ਼ਾਮ ਤੱਕ ਡਿਕਲੇਅਰ ਹੋ ਜਾਂਦਾ ਕੌਣ ਪ੍ਰੈਜ਼ੀਡੈਂਟ ਹੈ, ਪਰ ਉਹ ਸਹੁੰ ਚੁੱਕਦਾ 20 ਜਨਵਰੀ ਨੂੰ। 4 ਨਵੰਬਰ, 4 ਦਸੰਬਰ, 4 ਜਨਵਰੀ, ਅੱਗੇ ਵੀ ਢਾਈ ਮਹੀਨੇ ਬਾਅਦ ਸਹੁੰ ਚੁੱਕਦਾ। ਕਿਉਂ ਚੁੱਕਦਾ ਸਰ? ਚੁਣਿਆ ਤਾਂ ਉਦੀ ਗਿਆ ਸੀ ਉਹ, ਆਪਣੇ ਤਾਂ ਆਪਾਂ ਮਰਜ਼ੀ ਮੁਤਾਬਕ ਰੱਖ ਲੈਂਦੇ ਹਾਂ, ਐਨੀ ਤਰੀਕ ਨੂੰ ਰਿਜ਼ਲਟ ਆ ਗਿਆ, ਚਲੋ ਜੀ ਚਾਹੇ ਅਗਲੇ ਦਿਨ ਸਹੁੰ ਚੁੱਕ ਲਓ। ਉਸ ਉਹਨੂੰ ਕਹਿੰਦੇ ਨੇ ਸੱਤਾ ਟਰਾਂਸਫਰ, ਪਾਵਰ ਟਰਾਂਸਫਰ। 2.5 ਮਹੀਨੇ ਉੱਥੇ ਅਫਸਰਾਂ ਨੂੰ ਲੱਗ ਜਾਂਦੇ ਨੇ ਪੁਰਾਣੇ ਪ੍ਰੈਜ਼ੀਡੈਂਟ ਦੀਆਂ ਫਾਈਲਾਂ ਜਿਹੜੀਆਂ ਸਾਈਨ ਕੀਤੀਆਂ ਹੋਈਆਂ ਨੇ, ਕਿੰਨੀਆਂ ਕੁ ਪੈਂਡਿੰਗ ਪਈਆਂ ਨੇ, ਕਿੰਨੀਆਂ ਕੁ ਦੇ ਵਿੱਚ ਕੰਮ ਹੋਣ ਵਾਲਾ ਹੈ, ਕਿਹੜੇ ਗਲਤ ਫੈਸਲੇ ਕਰਕੇ ਜਾਂਦੇ ਜਾਂਦੇ ਕਿੰਨੇ ਕੁ ਰੋਕਣੇ ਨੇ, ਤਾਂ ਕਿ ਜਦੋਂ 20 ਤਰੀਕ ਨੂੰ, 20 ਜਨਵਰੀ ਨੂੰ ਪ੍ਰੈਜ਼ੀਡੈਂਟ ਓਥ ਲਵੇ ਤਾਂ ਉਹਦੇ ਕੋਲ ਜਿਹੜੀਆਂ ਫਾਈਲਾਂ ਆਉਣਗੀਆਂ ਉਹ ਕੰਟਰੋਵਰਸ਼ੀਅਲ ਫਾਈਲ ਨਾ ਹੋਵੇ। ਕਿ ਤਾਂ ਪਹਿਲਾਂ ਵਾਲਾ ਫੈਸਲਾ ਲੈ ਗਿਆ ਸੀ, ਮੈਂ ਕੀ ਕਰਾਂ, ਸਾਰਾ ਕੁਝ ਕਲੀਅਰ ਕਰ ਦਿੰਦੇ ਨੇ। ਸੱਤਾ ਟਰਾਂਸਫਰ ਨੂੰ ਇੰਨਾ ਟਾਈਮ ਲੱਗ ਜਾਂਦਾ। ਅਸੀਂ ਆਏ 16 ਮਾਰਚ ਨੂੰ, ਅਸੀਂ ਸਹੁੰ ਚੁੱਕੀ। ਮੇਰੇ ਕੋਲ ਵੀ ਮੁੱਖ ਮੰਤਰੀ ਦੇ ਤੌਰ ਤੇ ਬਹੁਤ ਸਾਰੀਆਂ ਫਾਈਲਾਂ ਆਉਂਦੀਆਂ ਨੇ ਜਿਹੜੀਆਂ ਕੰਟਰੋਵਰਸ਼ੀਅਲ ਨੇ, ਲਾਸਟ ਦਿਨਾਂ ਦੇ ਵਿੱਚ ਉਹ ਫੈਸਲੇ ਕੀਤੇ ਹੋਏ ਨੇ, ਜਾਂਦੇ ਜਾਂਦੇ ਫੈਸਲੇ ਕੀਤੇ ਹੋਏ ਨੇ, ਕਈ ਤਾਂ ਪੋਸਟ ਡੇਟਡ ਫੈਸਲੇ ਨੇ, ਕਈ ਪ੍ਰੀ ਡੇਟਡ ਫੈਸਲੇ ਨੇ। ਮੈਂ ਸਲਾਹ ਕਰਨੀ ਚਾਹੁੰਦਾ ਜਾਂ ਪੁੱਛਣਾ ਚਾਹੁੰਦਾ ਉਹਨਾਂ ਨੂੰ ਜਿਨ੍ਹਾਂ ਨੇ ਸਾਈਨ ਕੀਤੇ ਨੇ, ਖਾਸ ਤੌਰ 'ਤੇ ਸਾਡੇ ਮੁੱਖ ਮੰਤਰੀ ਸਾਹਿਬ, ਚੰਨੀ ਸਾਹਿਬ ਕਿੱਥੇ ਨੇ ਸਰ? ਉਹ ਮੁੱਖ ਮੰਤਰੀ ਚੰਨੀ ਵੋਟਾਂ ਤੋਂ ਬਾਅਦ ਕਿੱਥੇ ਚਲੇ ਗਏ? ਬਹੁਤ ਸਾਰੀਆਂ ਫਾਈਲਾਂ ਬਾਰੇ ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ, ਕਿਵੇਂ ਸਾਈਨ ਕਰਗੇ, ਕੀ ਸਾਈਨ ਕਰਗੇ, ਇਹਦਾ ਕੀ ਕਰੀਏ ਹੁਣ? ਤਾਂ ਸੱਤਾ ਟਰਾਂਸਫਰ ਵਾਸਤੇ ਵੀ ਨਹੀਂ ਤੁਸੀਂ ਮਿਲ ਸਕਦੇ ਸਾਨੂੰ? ਇਹ ਪਾਕਿਸਤਾਨ ਥੋੜ੍ਹੀ ਹੈ ਸਰ, ਪਾਕਿਸਤਾਨ 'ਚ ਹੁੰਦਾ ਇੱਦਾਂ? ਪ੍ਰਧਾਨ ਮੰਤਰੀ ਹੋ, ਜਿੱਦੇ ਲਾਹ 'ਤੇ ਜਾਂ ਤਾਂ ਭੱਜੋ ਜਾਂ ਫਾਂਸੀ। ਅਤੇ ਚੰਨੀ ਸਾਹਿਬ ਭੱਜ ਕਿਉਂ ਗਏ ਜੀ? ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਕਾਂਗਰਸੀਆਂ ਨੂੰ, ਕਿ ਆਪਦਾ ਸੀਐਮ ਦਾ ਕੈਂਡੀਡੇਟ ਦਿਖਾ ਦਿਓ, ਕਿੱਥੇ ਹੈ? ਮੈਂ ਬਹੁਤ ਸਾਰੀਆਂ ਫਾਈਲਾਂ ਬਾਰੇ ਪੁੱਛਣਾ ਚਾਹੁੰਦਾ। ਉਹਨਾਂ ਨੇ ਡਿਸੀਜਨ ਲਏ ਹੋਏ ਨੇ, ਲਾਸਟ ਦਿਨਾਂ 'ਚ ਡਿਸੀਜਨ ਲਏ ਹੋਏ ਨੇ, ਕਿੱਧਰ ਗਏ? ਕੋਈ ਕਹਿੰਦਾ ਜੀ ਅਮਰੀਕਾ ਨੇ, ਕੋਈ ਕਹਿੰਦਾ ਜੀ ਕੈਨੇਡਾ ਨੇ। ਇਸ ਕੰਮ ਵਾਸਤੇ ਤੁਸੀਂ ਮੁੱਖ ਮੰਤਰੀ ਬਣੇ ਸੀ ਯਾਰ, ਕਿ ਅਸੀਂ 120 ਦਿਨ, 12 ਦਿਨ, 118 ਦਿਨ ਬਣ ਜਾਂਗੇ, ਬਾਅਦ 'ਚ ਇੱਥੋਂ ਭੱਜ ਜਾਂਗੇ? ਇਹਦਾ ਮਤਲਬ ਤੁਸੀਂ ਆਪ ਹੀ ਆਪਣੇ ਆਪ ਨੂੰ ਗਿਲਟੀ ਫੀਲ ਕਰ ਰਹੇ ਹੋ? ਤੁਸੀਂ ਰਹੋ ਇੱਥੇ, ਕਿ ਮੈਂ ਮੁੱਖ ਮੰਤਰੀ ਹੁੰਦਾ ਸੀ, ਸਾਬਕਾ ਮੁੱਖ ਮੰਤਰੀ ਬਹੁਤ ਸਾਰੇ ਰਹਿੰਦੇ ਨੇ। ਇਹਦਾ ਮਤਲਬ ਕੁਛ ਨਾ ਕੁਛ ਗਲਤ ਕੀਤਾ? ਇਹਦਾ ਮਤਲਬ ਜਦੋਂ, ਇਹਦਾ ਮਤਲਬ ਕਾਂਗਰਸ ਦੇ ਵਿੱਚ ਇਹ ਹਾਲਾਤ ਹੈ ਕਿ ਕਾਂਗਰਸੀ ਉਹਨਾਂ ਦੇ ਲਈ ਇਮਾਨਦਾਰ ਨੇ ਜਿੰਨੇ ਚਿਰ ਮੌਕਾ ਨਹੀਂ ਮਿਲਦਾ, ਜਦੋਂ ਮੌਕਾ ਮਿਲ ਗਿਆ ਚੱਕ ਦਿਓ ਫੱਟੇ। ਮੈਂ ਆਪ ਪੁੱਛਣਾ ਚਾਹੁੰਦਾ ਸਰ, ਕਿ ਸਾਡਾ ਜਿਹੜਾ ਮੁੱਖ ਮੰਤਰੀ ਸੀਗਾ ਚੰਨੀ, ਉਹ ਕਿੱਥੇ ਆਇਆ? ਬਹੁਤ ਸਾਰੀਆਂ ਫਾਈਲਾਂ ਬਾਰੇ ਡਿਸਕਸ ਕਰਨਾ। ਅਫਸਰ ਕਹਿੰਦੇ ਜੀ ਚੰਨੀ ਸਾਹਿਬ ਨੇ ਸਾਈਨ ਕੀਤੇ ਨੇ। ਮੈਂ ਕਹਿੰਦਾ ਜੀ ਇਹਨੂੰ ਕਿਵੇਂ ਕਰੀਏ, ਤਾਂ ਬਹੁਤ ਹੀ ਲੋਕਾਂ ਦੇ ਵਿਰੁੱਧ ਫੈਸਲਾ ਹੈ। ਕਹਿੰਦੇ ਜੀ ਹੁਣ ਕੀ ਕਰੀਏ, ਚੰਨੀ ਸਾਹਿਬ ਨੇ ਕੀਤੇ ਨੇ, ਵੀ ਇਹਨੂੰ ਵਾਪਸ ਕਿਵੇਂ ਲਈਏ, ਜਾਂ ਚੰਨੀ ਸਾਹਿਬ ਨੂੰ ਪੁੱਛੀਏ ਕਿਉਂ ਲਏ ਫੈਸਲੇ? ਨਹੀਂ, ਉਹ ਲੱਭੀ ਨਹੀਂ ਕਿਤੇ। ਜਿਨ੍ਹਾਂ ਦਾ ਮੁੱਖ ਮੰਤਰੀ ਦਾ ਕੈਂਡੀਡੇਟ ਨਹੀਂ ਇੱਥੇ ਆਉਂਦਾ, ਜਿਨ੍ਹਾਂ ਦੇ 9 ਮੁੱਖ ਮੰਤਰੀ ਬੀਜੇਪੀ 'ਚ ਸ਼ਾਮਿਲ ਹੋ ਗਏ, ਜਿਨ੍ਹਾਂ ਦੇ ਰੋਜ਼ MLA ਜਿਹੜੇ ਨੇ ਉਹ ਬੀਜੇਪੀ 'ਚ ਜਾਂਦੇ ਨੇ, ਜਿਨ੍ਹਾਂ ਦੇ ਹਰ ਰੋਜ਼ ਇਹ ਕਿਹਾ ਜਾਂਦਾ, ਮੈਂ ਹੁਣ ਕਹਿੰਦੇ ਜੀ ਕਿ ਇਹ ਕਹਾਵਤ ਹੈ, ਕਿ ਅਸ਼ੋਕ ਗਹਿਲੋਤ ਜੀ ਨੂੰ ਕਹਿੰਦੇ ਨੈਸ਼ਨਲ ਪਾਰਟੀ ਦਾ ਚੇਅਰਮੈਨ ਬਣ ਜਾ, ਪਾਰਟੀ ਦੀ ਹਾਲਤ ਦੇਖੋ ਕਾਂਗਰਸ ਦੀ, ਕਿ ਉਹਦਾ ਕੋਈ ਪ੍ਰਧਾਨ ਬਣਨ ਨੂੰ ਤਿਆਰ ਨਹੀਂ ਸਰ। ਕਹਿੰਦਾ ਮੈਂ ਨਹੀਂ ਬਣਦਾ, ਮੈਂ ਤਾਂ ਰਾਜਸਥਾਨ ਦਾ ਮੁੱਖ ਮੰਤਰੀ ਰਹੂੰਗਾ। ਉਹ ਇੱਕ ਬੰਦੇ ਦਾ ਮੈਨੂੰ ਫੋਨ ਆਇਆ, ਉਹ ਕਹਿੰਦਾ ਵੀ ਰਾਜਸਥਾਨ 'ਚ ਕੀ ਰੌਲਾ ਪੈ ਗਿਆ? ਮੈਂ ਕਿਹਾ ਵੀ ਐਂ ਪੈ ਗਿਆ, ਜਿਹੜਾ ਮੁੱਖ ਮੰਤਰੀ ਆ ਉਹ ਕਹਿੰਦਾ ਵੀ ਮੈਂ ਪ੍ਰਧਾਨ ਨਹੀਂ ਬਣਦਾ ਸਾਰੇ ਮੁਲਕ ਦਾ, ਕਾਂਗਰਸ ਦਾ, ਮੈਂ ਤਾਂ ਮੁੱਖ ਮੰਤਰੀ ਰਹੂੰਗਾ। ਉਹ ਕਹਿੰਦਾ ਸਹੀ ਗੱਲ ਹੈ, ਕਹਿੰਦਾ ਜਿਵੇਂ ਕੋਈ ਪਟਵਾਰੀ ਕਹਿੰਦਾ ਹੁੰਦਾ ਮੈਨੂੰ ਕਾਨੂੰ ਗੋ ਨਾ ਬਣਾ ਦਿਓ ਕਿਤੇ। ਉਹ ਰੌਲਾ ਪੈ ਗਿਆ, ਮੈਂ ਉਹਨੂੰ ਨਹੀਂ ਬਣ ਦਿੰਦਾ, ਮੈਂ ਉਹਨੂੰ ਅੱਜ ਇਹਨਾਂ ਦੀ ਫਲਾਣੇ ਥਾਵੇਂ ਮੀਟਿੰਗ ਹੋਊਗੀ, ਅੱਜ ਫਲਾਣੇ ਥਾਵੇਂ। ਸਰ ਆਖੀਰ ਦੇ ਵਿੱਚ ਮੈਂ ਕਹਿਣਾ ਚਾਹੁੰਦਾ, ਕਾਂਗਰਸੀ BJP ਨਾਲ ਰਲੇ ਹੋਏ ਨੇ, ਪੂਰੇ ਦੇਸ਼ 'ਚ ਰਲੇ ਹੋਏ ਨੇ। ਜੇ ਰਲੇ ਹੋਏ ਨਾ ਹੁੰਦੇ ਨਾ, ਇਹ ਮਿਹਨਤ ਕਰਦੇ ਭਾਰਤ ਜੋੜੋ ਦਾ ਜਿਹੜਾ ਇਹਨਾਂ ਨੇ ਯਾਤਰਾ ਕੀਤੀ, ਕਰ ਰਹੇ ਨੇ ਸ਼ੁਰੂ,
मैं साढ़े एम एल ए साहब सारे मंत्री साहबान दसना चाहना, कल तुम्हें मीडिया भी पूछूगा कि मेरे रले हुए ने जी भारत जोड़ो की कन्याकुमारी तो कश्मीर तक 150 दिन की, पता नहीं 170 दिन की है, वो स्टेटा बिल्कुल ही है नहीं, नेड़े तेड़े की भी नहीं लंघते जिथे वोटा ने, ना गुजरात ना हिमाचल। यदा मतलब चाहते ने बीजेपी जित जाए, आम आदमी पार्टी अगे आ जाए, सर पर दरियावां नूं नक्के नहीं लग सकते, पर इन्हों के मुताबिक नहीं चल सकती दुनिया, इन्हों के मुताबिक दुनिया नहीं चल सकती। नदी के घाट पर मैं ये गल पार्लीमेंट भी बोली सी, अज भी बोल देना ताकि लोगों के दिल की आवाज जिहड़ी है वो इस माइक राही इन्हां कैमरे राही दुनिया तक पहुंचे कि नदी के घाट पर गरजे सियासी लोग बस जाएं, नदी के घाट पर गरजे सियासी लोग बस जाएं तो प्यासे होंठ एक एक बूंद पानी को तरस जाएं। गनीमत है कि मौसम पर हुकूमत चल नहीं सकती, वरना सारे के सारे बादल इनके खेतों में बरस जाएं। बहुत बहुत धन्यवाद जी। ये विश्वास का जिहड़ा मता है ये लोगों ने पेश किया है, तो लोगों ने मेरे पर विश्वास किया, मैं लोगों पर विश्वास करदा, तो मैं उम्मीद है पंजाब के लोग साथ देंगे, तो इन सारिया दिड़िया चाल ने जड़िया ये उलझा उलझना पाने कोशिशा कर रहे हैं। 70 साल की ताणी जी इन्हों ने उलझाई हुई है, उन्होंने सुलझाने असी पौने 3 करोड़ पंजाबियों के नाल चलेंगे।